गलबात करांगे कि किस तरीके दे नाल पंजाब अते भारत दीआं जो खबरां लगातार जिवें असीं चर्चा करदे हां पंजाब पॉइंट दे विच उहनां मुद्दिआं नूं उहनां खबरां दे उपर असीं लगातार विस्थार दे नाल चर्चा करन दी कोशिश करदे हां जो पूरी दुनिया च बैठे पंजाबी अते साडे भारती जानना चाहुंदे ने जिहड़े मां बोली पंजाबी च जानना चाहुंदे ने ते लगातार जिस तरीके नाल किसानी संघर्ष चल रिहा नवी डेवलपमेंट जिहड़ियां हो रही ने हर दिन किते ना किते वो एक पासे नूं लजांदियां होईयां दिखाई दे रही कमल जी संघर्ष की आप गल कर रहे हैं किया जा रहा है कि डेडलॉक जड़ा है एक कितने ना कितने वो बन गया है किसान जथेबंदियां जड़ियां ने वो अपने वालों सिर्फ विचारा कर रही ने अपने संघर्ष को होर तिखा करन की कोशिशा कर रही ने उसनु तार देन की कोशिश कर रही ने ते गवर्नमेंट जड़ी हैगी है केंद्र सरकार वो कितने ना कितने वेट एंड वॉच दे विच है वेख रही है कि किसान जथेबंदियां की करदियां ने कित्थे तक जोर लगांदियां ने ते आखिर एक कदों तक डटियां रहिंदियां ने ਉਹੀ ਸਿਲਸਿਲਾ ਜਿਹੜਾ ਚੱਲ ਰਿਹਾ ਸੀ ਉਸ ਵਿਚਾਲੇ ਇੱਕ ਨਵੀਂ ਡਿਵੈਲਪਮੈਂਟ ਜੋ ਥੋੜ੍ਹੀ ਦੇਰ ਪਹਿਲੇ ਹੋਈ ਹੈ ਕਿ ਕੇਂਦਰ ਸਰਕਾਰ ਨੇ ਮੁੜ ਤੋਂ ਇੱਕ ਹੋਰ ਚਿੱਠੀ ਜਿਹੜੀ ਹੈਗੀ ਹੈ ਕਿਸਾਨ ਆਗੂਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਭੇਜ ਦਿੱਤੀ ਹੈ ਥੋੜ੍ਹੇ ਦਿਨ ਪਹਿਲੇ ਚਿੱਠੀ ਆਈ ਸੀ ਅੱਜ ਮੁੜ ਤੋਂ ਚਿੱਠੀ ਆ ਗਈ ਹੈ ਚਿੱਠੀ 'ਚ ਕਿਹਾ ਗਿਆ ਹੈ ਕਿ ਤੁਸੀਂ ਜਿਹੜੇ ਉਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਕਿਹਾ ਗਿਆ ਕਿ ਤੁਸੀਂ ਆਓ ਸਾਡੇ ਨਾਲ ਗੱਲਬਾਤ ਕਰੋ ਸਰਕਾਰ ਜਿਹੜੀ ਹੈਗੀ ਹੈ ਖੁੱਲ੍ਹੇ ਮਨ ਦੇ ਨਾਲ ਤੁਹਾਡੇ ਨਾਲ ਬੈਠਣ ਨੂੰ ਤਿਆਰ ਹੈਗੀ ਹੈ अगर सोध की गल हैगी है तो असी MSP नू लैके सोध की गल जिहड़ी है उस दे उपर भी चर्चा कर सकते हैं असी बैठ के गलबात करांगे तुसीं दसो टाइम किहड़ा होएगा ते किहड़ी थां दे उपर तुसीं गलबात करना चाहुंदे हो मुड़ तो उही जिहड़ियां लाइनां इस चिट्ठी च भी पा दित्तियां गईआं कि समां ते स्थान जिहड़ा है वह तुसीं डिसाइड कर लो हुण इह जिहड़ी चिट्ठी आई है चिट्ठी दे उपर किसान जथेबंदियां ने जो पहली प्रतिक्रिया जिहड़ा प्रतिक्रम दित्ता है उहनां दा कहना यह है कि किसानां नूं किते ना किते सरकार अजमा रही है ये डिले करन दीआं टैक्टिक्स ने ये तरीके ने कि किस तरीके दे नाल जिहड़ा है मामले नूं खिच्ची चलो किसानां नूं थका दो ते उस तों बाद अपने आप ही हार के टुट के घरां नूं चल जाणगे ये जिहड़ा पहला प्रतिक्रम जिहड़ा है किसान जथेबंदियां वल्लों आया बिल्कुल और यही जिहड़ी हैगी है जी रियलिटी भी है असल दे विच जे देखिया जावे क्योंकि देखो गवर्नमेंट ने अगर डिसीजन लैणा हुंदा तो हुण नूं तां बहुत देर दा लिया होना चाहिए सीगा और कोई ना कोई जिहड़ा दा सिट्टा रिजल्ट आ जिहड़ा वो साडे सामने आया होना चाहिए सीगा मीटिंग दर मीटिंग चलदियां रहियां कुछ नहीं होया सो हुण जिहड़ा नवां सिस्टम आ चलाता जी चिट्ठियां दा हुण तुसीं देखो कि जदों तुहाडे कोले सारे इक्विपमेंट्स हैगे ने साधन हैगे ने दिल्ली दे विच बंदे बैठे आ और तुसीं भी दिल्ली दे विच बैठे हो सारियां जिहड़ियां राजनीतिक पार्टियां तुसीं दिल्ली दे विच बैठे हो तो चिट्ठियां वाला सिलसिला जिहड़ा हैगा जी ये सिस्टम एक समझ तो बाहर आ क्योंकि सेम गल उही है कि चिट्ठी भेजो पांच चार दिन उन्हां दा जवाब देण नूं लगणगे वह सोचणगे विचारणगे और इस चीज़ नूं लम्मा खिच के सो इस अंदोलन एट द एंड दा यह है कि यह अंदोलन जिहड़ा वेट एंड वॉच की तुसीं गल कीती है आई थिंक हुण तां कोई बाला सोचण वाली गल है नहीं गी क्योंकि डे बाई डे ये घटन की बजाय वध ही रहा जे देखा जाए कि बाकी स्टेटा की असं गल करते पहला जो प्रोग्रामा दे विच कि बाकी स्टेटा के जिहड़े लोग ने वो घट ने पर हुण तां बाकी स्टेटा के लोग ने जिहड़े वो भी इहदे नाल जुड़ने शुरू हो गए ने विदेशों के विचों भी काम शुरू हो गया जी विदेशों के विचों भी जितों अलाओ करते जिन्ना क अलाओ करते ट्रैवलिंग का सो उस हिसाब के जिहड़े लोग ने वो विदेशों तो भी पहुँचने शुरू हो गए ने सो हुण ਦੇ ਵਿੱਚ ਕੋਈ ਕਿੰਤੂ ਪਰੰਤੂ ਵਾਲੀ ਗੱਲ ਤਾਂ ਰਹਿ ਨਹੀਂ ਗਈ ਕਿ ਵੇਟ ਐਂਡ ਵਾਚ ਆ ਜਿਹੜਾ ਉਹ ਕਰਨਾ ਚਾਹੀਦਾ ਤੇ ਹੁਣ ਤਾਂ ਰਾਈਟ ਵੇ ਜਿਹੜਾ ਕੋਈ ਨਾ ਕੋਈ ਫੈਸਲਾ ਗਵਰਨਮੈਂਟ ਨੂੰ ਕਿਤੇ ਨਾ ਕਿਤੇ ਲੈ ਲੈਣਾ ਚਾਹੀਦਾ ਪਰ ਕੀ ਰੀਜ਼ਨ ਆ ਕੀ ਕਾਰਨ ਨੇ ਕੌਣ ਇਹਨਾਂ ਨੂੰ ਰੋਕ ਰਿਹਾ ਜਾਂ ਕਿਵੇਂ ਹੱਥ ਇਹਨਾਂ ਦੇ ਬੰਨੇ ਹੋਏ ਨੇ ਸੋ ਉਹ ਚੀਜ਼ ਤਾਂ ਜਿਹੜੀ ਹੈਗੀ ਆ ਹੁਣ ਉਹ ਇਹੀ ਦੱਸ ਸਕਦੇ ਨੇ ਕਿ ਕੀ ਰੀਜ਼ਨ ਹੈਗਾ ਪਰ ਜਿਹੜਾ ਇੰਨਾ ਲੰਮਾ ਖਿੱਚਣਾ ਜਾਂ ਚਿੱਠੀਆਂ ਵਾਲਾ ਸਿਲਸਿਲਾ ਇਹ ਸਮਝ ਤੋਂ ਬਾਹਰ ਆ ਨਹੀਂ ਕਮਲ ਜੀ ਦੇਖੋ ਇਸ ਨੂੰ ਨਾ ਬੜੇ ਤਰੀਕੇ ਦੇ ਨਾਲ ਅਤੇ ਬੜੀ ਡੂੰਘਿਆਈ ਦੇ ਨਾਲ ਸਮਝਣ ਦੀ ਲੋੜ ਹੈਗੀ ਹੈ ਕਿ ਕਿਉਂਕਿ ਇਹ ਚੀਜ਼ ਸਮਝ ਤੋਂ ਬਾਹਰ ਤਾਂ ਨਹੀਂ ਹੈਗੀ ਕਿਉਂਕਿ ਅਗਰ ਆਪਾਂ ਅਪਰ ਸਰਫੇਸ ਦੇ ਉੱਪਰ ਦੇਖੀਏ ਉੱਪਰਲੀ ਸਤਾ ਤੋਂ ਸਾਨੂੰ ਜਿਹੜੀ ਚੀਜ਼ ਸਮਝ ਪੈਂਦੀ ਹੈ ਇੱਕ ਚੀਜ਼ ਜਿਹੜੀ ਕਿ ਇੱਕ ਆਮ ਆਦਮੀ ਇੱਕ ਲੇਮੈਨ ਵੀ ਸਮਝ ਸਕਦਾ ਉਹ ਇਹ ਹੈ ਕਿ ਸਰਕਾਰ ਤਾਂ ਅੜ ਕੇ ਬੈਠੀ ਹੋਈ ਹੈ ਇੱਕ ਚੀਜ਼ ਤਾਂ ਕਲੀਅਰ ਹੈ ਬਿਲਕੁਲ ਕਿਨਾਂ ਦੇ ਕਰਕੇ ਬੈਠੀ ਹੋਈ ਹੈ ਇੱਕ ਕਾਰਪੋਰੇਟ ਜਿਹੜੇ ਵੱਡੇ ਘਰਾਂ ਨੇ ਉਹਨਾਂ ਕਰਕੇ WTO ਦੇ ਵਿੱਚ ਜਾਣਾ ਉੱਥੇ ਦੀ ਜਿਹੜੇ ਰੂਲਸ ਨੇ ਉਹਨਾਂ ਦੇ ਕਰਕੇ ਜਾਂ ਕੋਈ ਹੋਰ ਪ੍ਰੈਸ਼ਰ ਹੈਗਾ ਜਾਂ ਫਿਰ ਕੋਈ ਸਿਆਸੀ ਕਾਰਨ ਹੈਗਾ ਦੇਅਰ ਕੁੱਡ ਬੀ ਸੋ ਮੈਨੀ ਫੈਕਟਰਸ ਕੋਈ ਵੀ ਕਾਰਨ ਹੋ ਸਕਦਾ ਪਰ ਸਰਕਾਰ ਅੜੀ ਹੋਈ ਹੈ ਇਹ ਤਾਂ ਸਾਰਿਆਂ ਨੂੰ ਦਿਖਾਈ ਦੇ ਰਿਹਾ ਦੂਜੀ ਗੱਲ ਹੁਣ ਜਿਹੜਾ ਵੇਟ ਐਂਡ ਵਾਚ ਹੈ ਵੇਟ ਐਂਡ ਵਾਚ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਹੈ ਕਿ ਇਸ ਨੂੰ ਅੰਦੋਲਨ ਨੂੰ ਲੰਮਾ ਖਿੱਚੀ ਚੱਲੋ ਕੇਂਦਰ ਸਰਕਾਰ ਦਾ ਕੁਛ ਨਹੀਂ ਜਾ ਰਿਹਾ ਉਹਨਾਂ ਦੇ ਪੱਲੋਂ ਤਾਂ ਕੋਈ ਲਾਸ ਨਹੀਂ ਹੋ ਰਿਹਾ ਲਾਸ ਤਾਂ ਇਨਸਾਨੀ ਜਾਨਾਂ ਦਾ ਅਤੇ ਕਿਸਾਨਾਂ ਦਾ ਪੰਜਾਬ ਹਰਿਆਣਾ ਇਹਨਾਂ ਕਿਸਾਨਾਂ ਦਾ ਹੀ ਹੋ ਰਿਹਾ ਨਾ ਉਹਨਾਂ ਦਾ ਤਾਂ ਕੁਛ ਨਹੀਂ ਜਾ ਰਿਹਾ
नुकसान इधर का ही हो रहा। दूजे पासे तुसी देखो कि सरकार अगर चाहती अगर इस मुद्दे नूं उन्हें सेंसिटिवली लेंदी तो हुण तक कोई ना कोई जड़ा समझौता हो जाता या इन्हां कानूनां नूं सस्पेंड कर दिता जाता फॉर द टाइम बीइंग कमेटी बना लिती जाती अंडर द गाइडलाइनस ते मोनीटरिंग ऑफ सुप्रीम कोर्ट। ये भी हो सकता सीगा जे इन्नी सुहिरद होंदी, पर यह सारिया चीज़ा नहीं हुई तो ना ही ये गल अजे तक किसी भी बीजेपी के आगू के वलों आई है। ਤੁਸੀਂ ਦੇਖੋ ਕੋਈ ਬਿਆਨ ਵੀ ਅਜਿਹਾ ਨਹੀਂ ਆਇਆ। ਜਿਹੜੇ ਪੰਜਾਬ ਦੇ ਵਿੱਚ ਬੀਜੇਪੀ ਦੇ ਆਗੂ ਬੈਠੇ ਨੇ ਉਹ ਤਾਂ ਖੁਦ ਹੀ ਕਹੀ ਜਾ ਰਹੇ ਨੇ ਕਿ ਕਾਨੂੰਨ ਠੀਕ ਹੈ, ਤੇ ਤੁਸੀਂ ਮੰਨਦੇ ਹੋ ਕਿ ਦਿੱਲੀ ਵਾਲੇ ਕਿਵੇਂ ਕਹਿ ਦੇਣਗੇ ਕਿ ਇਹ ਗਲਤ ਹੈਗੇ? ਜੇ ਪੰਜਾਬ ਵਾਲੇ ਅਜੇ ਤੱਕ ਨਹੀਂ ਮੰਨੇ ਜਿਹੜੇ ਕਿ ਪੰਜਾਬ 'ਚ ਰਹਿ ਕੇ ਪੰਜਾਬ ਦਾ ਅੰਨ ਖਾਂਦੇ ਆ ਤੇ ਖੁਦ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਹੈ ਪਰ ਇਹ ਕਾਨੂੰਨ ਠੀਕ ਹੈ, ਤੁਸੀਂ ਦੱਸੋ ਤਾਂ ਫਿਰ ਦਿੱਲੀ ਵਾਲੇ ਕਿੱਦਾਂ ਕਹਿ ਦੇਣਗੇ ਇਹ ਕਾਨੂੰਨ ਗਲਤ ਹੈ? ਦੇਖੋ ਜੀ, ਅਸਲ ਦੇ ਵਿੱਚ ਤਾਂ ਗੱਲ ਇਹ ਆ ਕਿ ਵੀ ਉਹ ਵੀ ਟਿਕਟਾਂ ਦੇ ਚਾਹਵਾਨ ਲੋਕ ਨੇ ਨਾ ਸਾਰੇ, ਉਹਨਾਂ ਦੇ ਮੂੰਹ 'ਚ ਜੇਕਰ ਜ਼ਬਾਨ ਹੁੰਦੀ ਤਾਂ ਨੈਚੁਰਲੀ ਗੱਲ ਹੈ ਕਿ ਅਗਰ ਉਹ ਬੋਲਣਗੇ ਤਾਂ ਉਹਨਾਂ ਦੀਆਂ ਟਿਕਟਾਂ ਨੇ ਜਿਹੜੀਆਂ ਆਉਣ ਵਾਲੇ ਟਾਈਮ ਦੇ ਉੱਤੇ ਕੱਟੀਆਂ ਜਾਣੀਆਂ ਨੇ। ਅਸਲੀ ਜਿਹੜਾ ਲਾਲਚ ਆ ਨਾ ਉਹ ਕੁਰਸੀਆਂ ਦਾ, ਜੇ ਕਿਤੇ ਇਹ ਲੋਕ ਪੋਲੀਟੀਸ਼ੀਅਨਸ ਲੋਕ ਨੇ ਨਾ ਜਿਹੜੇ ਇਹ ਆਪਣੇ ਲਾਲਚ ਛੱਡ ਦੇਣ, ਕੁਰਸੀਆਂ ਦੇ ਲਾਲਚ ਨੇ ਜਿਹੜੇ ਛੱਡ ਦੇਣ, ਆ ਕੇ ਗਰਾਊਂਡ ਲੈਵਲ 'ਤੇ ਆ ਜਾਣ ਤਾਂ ਕੀ ਨਹੀਂ ਹੋ ਸਕਦਾ? ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿਹੜਾ ਕਿਸਾਨੀ ਲੋਕ ਨਹੀਂ ਹੈਗੇ? ਜਿਹੜੇ ਕਿਸਾਨਾਂ ਦੇ ਪੁੱਤ ਨੇ ਉਹ ਕਿਹੜਾ ਨਹੀਂ ਹੋ ਗਏ ਹੈਗੇ? ਬਹੁਤ ਨੇ ਉਹਦੇ ਵਿੱਚ ਬੈਠੇ ਨੇ, ਪਰ ਅਸਲ ਦੇ ਵਿੱਚ ਗੱਲ ਤਾਂ ਇਹ ਹੈ ਕਿ ਉਹਨਾਂ ਨੇ ਆਪਣੀਆਂ ਕੁਰਸੀਆਂ ਦੇ ਲਾਲਚ ਨੇ ਅਗਰ ਉਹਨਾਂ ਦੀ ਅੰਦਰੂਨੀ ਲੋਕ ਹੀ ਛੱਡਣੇ ਸ਼ੁਰੂ ਕਰ ਦੇਣ, ਆਪਣੇ ਅਸਤੀਫੇ ਦੇਣੇ ਸ਼ੁਰੂ ਕਰ ਦੇਣ, ਤਾਂ ਕਿਸ ਤਰ੍ਹਾਂ ਦੇ ਨਾਲ ਨਹੀਂ ਇਹ ਕੁਛ ਹੋਊਗਾ? ਸਭ ਕੁਛ ਹੋ ਸਕਦਾ, ਪਰ ਰੀਜ਼ਨ ਕੀ ਆ ਕਿ ਇਹ ਸੱਤਾ ਦੇ ਭੁੱਖੇ ਲੋਕ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲੈਣਾ। ਇੱਕਾ ਗਰੇ ਵਾਲਾ ਕੋਈ, ਮੈਨੂੰ ਉਹਦਾ ਪੂਰਾ ਨਾਮ ਵੀ ਯਾਦ ਨਹੀਂ ਹੈਗਾ ਕਿ ਕੀ ਉਹਨੇ ਬੜਾ ਕਰਿਆ ਹੋਇਆ ਜੀ, ਉਹ ਬੜੀਆਂ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦਾ, ਇਸ ਵਜ੍ਹਾ ਕਰਕੇ ਉਹਦਾ ਗਰੇਵਾਲ ਭਾਈਚਾਰੇ ਨੇ ਉਹਦਾ ਬਾਈਕਾਟ ਵੀ ਕੀਤਾ ਅਤੇ ਉਹ ਹਮੇਸ਼ਾ ਹੀ ਕਹਿੰਦਾ ਰਹਿੰਦਾ ਜੀ, ਕਹਿੰਦਾ ਬੜੇ ਵਧੀਆ ਕਾਨੂੰਨ ਨੇ ਯੇ ਆਬੂਆ, ਔਰ ਉਸ ਬੰਦੇ ਨੂੰ ਕਦੇ ਪੁੱਛੇ ਕਿ ਤੂੰ ਕਦੇ ਜਾ ਕੇ ਖੇਤਾਂ ਦੇ ਵਿੱਚ ਹਲ ਵਾਹਿਆ, ਤੈਨੂੰ ਪਤਾ ਇਹਨਾਂ ਦੇ ਬਾਰੇ ਕਿ ਕੀ ਕਾਨੂੰਨ ਹੈਗੇ ਨੇ ਕੀ ਨਹੀਂ ਹੈਗੇ? ਕਿਉਂਕਿ ਇਹ ਲੋਕ ਨੇ ਨਾ ਜਿਹੜੇ ਇਹਨਾਂ ਨੂੰ ਵਿਕੇ ਹੋਏ ਨੇ, ਤੋਤਾ ਰਟਣੀ ਇਹਨਾਂ ਨੇ ਤਾਂ ਕਰਨਾ, ਜੋ ਇਹਨਾਂ ਨੂੰ ਆਰਡਰ ਆਉਣੇ ਨੇ, ਹਰ ਰੋਜ਼ ਇਹਨਾਂ ਨੂੰ ਈਮੇਲ ਆਉਣੀਆਂ ਨੇ ਜਾਂ ਇਹਨਾਂ ਨੂੰ ਕਾਲਾਂ ਆਉਣੀਆਂ ਨੇ ਕਿ ਤੁਸੀਂ ਆਹ ਚੀਜ਼ ਬੋਲਣੀ ਹੈ, ਤਾਂ ਇਹਨਾਂ ਨੇ ਇਹੀ ਚੀਜ਼ਾਂ ਬੋਲਣੀਆਂ ਨੇ। ਇਹਨਾਂ ਦੇ ਆਪ ਦਾ ਤਾਂ ਕੁਛ ਹੈ ਹੀ ਨਹੀਂ, ਉਹ ਜਿਹੜੀ ਗੱਲ ਆ ਨਾ ਕਿਤੇ ਕਰਦੇ ਆ ਕਿ ਦੇਖੋ ਜ਼ਮੀਰ ਹੋਣੀ ਬਹੁਤ ਜ਼ਰੂਰੀ ਆ, ਪਰ ਇਹਨਾਂ ਲੋਕਾਂ ਦੀ ਜ਼ਮੀਰ ਨਹੀਂ ਹੈਗੀ। ਅਗਰ ਇਹਨਾਂ ਦੇ ਲੋਕਾਂ ਦੀ ਜ਼ਮੀਰ ਹੁੰਦੀ ਤਾਂ ਹੁਣ ਨੂੰ ਇਹ ਕੁਛ ਨਾ ਕੁਛ ਜ਼ਰੂਰ ਕੀਤਾ ਹੁੰਦਾ, ਕਿਉਂਕਿ ਸਭ ਤੋਂ ਵੱਡਾ ਇਫੈਕਟ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਠੀਕ ਆ ਲੋਕਾਂ ਦਾ ਇਫੈਕਟ ਤਾਂ ਜਿਹੜਾ ਪੈਣਾ ਪੈਣਾ ਹੀ ਪੈਣਾ, ਪਰ ਅਸਲੀ ਇਫੈਕਟ ਉਦੋਂ ਪੈਂਦਾ ਜਦੋਂ ਬਰਾਬਰ ਦੀ ਧਿਰ ਤੁਹਾਡੇ ਆਪੋਜ਼ਿਟ ਖੜੀ ਹੋ ਜਾਵੇ। ਬਰਾਬਰ ਦੀ ਧਿਰ ਕੌਣ ਆ? ਇਹ ਪੋਲੀਟੀਸ਼ੀਅਨਸ ਲੋਕ ਨੇ, ਚਾਹੇ ਉਹ ਆਪੋਜੀਸ਼ਨ ਵਾਲੇ ਨੇ ਚਾਹੇ ਉਹ ਇਹਨਾਂ ਦੇ ਆਪਣੇ ਲੋਕ ਨੇ। ਜਦੋਂ ਤੱਕ ਉਹ ਬਰਾਬਰ ਆ ਕੇ ਖੜੇ ਨਹੀਂ ਹੁੰਦੇ ਹੈਗੇ, ਉਨੀ ਦੇਰ ਤੱਕ ਖੋਰਾ ਜਦੋਂ ਘਰੋਂ ਲੱਗਣਾ ਸ਼ੁਰੂ ਹੁੰਦਾ ਨਾ ਜੀ, ਫਿਰ ਤਕਲੀਫ ਹੁੰਦੀ ਆ, ਪਰ ਉਹ ਤਕਲੀਫ ਹਜੇ ਤੱਕ ਨਜ਼ਰ ਨਹੀਂ ਆਈ, ਕਿਉਂਕਿ ਰੀਜ਼ਨ ਆ ਇਹ ਲੋਕ ਖੁਦ ਵਿਕੇ ਹੋਏ ਨੇ।